समाप्ति विच बेनती है कि जिवें तुसीं हुणे ही ग्रहण करन वाले ढाडी सिंघां पासों सरवण कीता है, इस संबंध विच इक बेनती करनी जरूरी योग समझदा हां। सचखंड वासी महापुरख संत बाबा करतार सिंह जी खालसा पिंडरां मेहता वाले, उन्हां महापुरखां दी बरसी 16, 17 अते 18 तरीक नूं, 16 नूं रैण सभाई कीर्तन होवेगा, 17 तरीक संगरांद वाले दिन दीवान हाल मंजी साहब विखे बहुत वड्डा इकट्ठ होवेगा। तो उस स्थान ते बोलण वाले जो ढाडी हन उन्हां वीरां नूं मैं बेनती करांगा, उस दिन सिख मर्यादा मुताबक गुरु साहब जी आसे अनुसार सिखी सिद्धांत ते चलदिआं होइआं धर्म युद्ध मोर्चे दे संबंध विच गुरमत दे अनुसार जिहड़ा कोई चंगी कविता सुनावेगा उहदा सत्कार कीता जावेगा बहुत सतगुरु की कृपा दे नाल। पर उस वास्ते एक बेनती जरूरी है, कविता भावें कितनी चंगी होवे पर सत्कार विशेष उस व्यक्ति का कीता जावेगा जिहड़ा घट तो घट ढाडियां विचों पंज बाणियां सुनावे ते स्टेज ते खड़ो के शराब छड़न दा पारण करे। जिहड़े पींदे आ जिहड़े नहीं पींदे उह तां ठीक ही है, ते अमृत छकण जिन्हां नहीं छकिया केवल कृपाना पाईआं विखावे मात्र ते अमृत नहीं छकिया उन्हां नूं बेनती करांगा उह अमृत छकण। जिहड़े अमृत छक के लिहाई दे सहत होए आ उह अपनी कुताही दी मुआफ़ी अकाल तख्त साहिब ते पंजां प्यारिआं दे पेश हो के मंगण, ते पंज बाणियां जिहड़ा पढ़ेगा ते कविता वी चंगी सुनावेगा उहदा सिरोपा दे रूप विच ही सत्कार होवेगा। गुरु साहिब नूं पाया ते शायद महकी सत्कार वी उहदा वाहवा हो जावे संगत विचों। ਹੁਕਮ ਹੋਇਆ ਕਿ ਜ਼ਰੂਰ ਕਹਿ ਦਿਓ, ਮੈਂ ਤਾਂ ਜ਼ਰੂਰੀ ਕਹਿ ਦਿੰਦਾ ਹਾਂ, ਅਤੇ ਇਹ ਵੀ ਸਹਾਇਤਾ ਹੋਵੇਗੀ ਇਸ ਪਾਸੇ ਅੱਜ ਧਿਆਨ ਦੇਣ ਵਾਸਤੇ ਤਾਂ ਮਨ ਵਿੱਚ ਰੁਚੀ ਆਈ ਹੈ। ਮਹਾਂਪੁਰਖਾਂ ਨਾਲ ਇੱਕ ਵਾਰ ਵਿਚਾਰ ਹੋਈ ਸੀ, ਵਕੀਲ ਪ੍ਰੋਫੈਸਰ ਪ੍ਰਿੰਸੀਪਲ ਗ੍ਰੰਥੀ ਸੰਤ ਮਹਾਤਮਾ ਰਾਗੀ ਕੀਰਤਨ ਕਰਨ ਵਾਲੇ ਪ੍ਰਚਾਰਕ ਜੇ ਇੰਨੇ ਕੁ ਥਾਂ ਪੂਰੇ ਪੂਰੇ ਸੁਧਰ ਜਾਣ, ਨਸ਼ੇ ਤੋਂ ਬਚਣ, ਕਿਰਪਾਨ ਲਾਉਣ ਤੋਂ ਸੰਕੋਚ ਕਰਨ, ਪ੍ਰਪੱਕਤਾ ਸਹਿਤ ਰਹਿਣ ਅਤੇ ਬਾਣੀ ਬਹੁਤੀ ਪੜ੍ਹਨ ਅਤੇ ਜਾਪ ਕਰਨ, ਇੰਨਾ ਕੁ ਥਾਂ ਸੁਧਰ ਜਾਵੇ ਅਤੇ ਤਖ਼ਤ 'ਤੇ ਖੜੋ ਕੇ ਮੈਂ ਨਿਸ਼ਚੇ ਨਾਲ ਕਹਿ ਸਕਦਾ ਹਾਂ ਜੋ ਗੁਰੂ ਕੀ ਪਿਆਰੀ ਸੰਗਤ ਬੈਠੀ ਹੈ ਇਹਨਾਂ ਦੀ ਇਹ ਜ਼ਰੂਰਤ ਨਹੀਂ ਹੋਵੇਗੀ ਕਿ ਕੀਤੀ ਹੋਈ ਸਪੀਚ ਤੋਂ ਪਿੱਛੋਂ ਅੰਮ੍ਰਿਤ ਨਾ ਛਕਣ। ਉਹਦਾ ਮੁੱਖ ਕਾਰਨ ਇਹ ਹੈ ਅਸੀਂ ਗੱਜ ਵੀ ਘਸਾਉਂਦੇ ਹਾਂ, ਪ੍ਰਚਾਰ ਵੀ ਦੱਬ ਕੇ ਕਰੜਾ ਕਰਦੇ ਹਾਂ, ਪਰ ਸ਼ਾਮ ਨੂੰ ਜਦੋਂ ਸੌਣਾ ਹੁੰਦਾ ਉਦੋਂ ਕਹਿੰਦੇ ਗਲਾ ਖਰਾਬ ਹੋ ਗਿਆ, ਪੀਤੀ ਵੀ ਨਾ ਸਾਫ਼ ਨਹੀਂ ਹੁੰਦਾ, ਉਹ ਫਿਰ ਜਿਹੜੇ ਸੁਣਨ ਵਾਲੇ ਹੁੰਦੇ ਕਹਿੰਦੇ ਸਾਡਾ ਗੁਜ਼ਾਰਾ ਨਹੀਂ ਹੁੰਦਾ। ਇਸ ਵਾਸਤੇ ਢਾਡੀ ਸਿੰਘ ਅਤੇ ਕਵੀਸ਼ਰ ਸਿੰਘ ਜਿਹੜੇ ਹੈ ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਉਸ ਦਿਨ ਵੱਧ ਤੋਂ ਵੱਧ ਗੁਰਮਤ ਮੁਤਾਬਕ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਮਹਿਮਾ ਬਾਰੇ ਵਿਚਾਰ ਹੋਵੇ, ਕਵਿਤਾ ਦੇ ਰੂਪ ਵਿੱਚ ਸਿੱਖੀ ਸਿਧਾਂਤਾਂ ਦੇ ਮੁਤਾਬਕ ਹੋਵੇ, ਅਤੇ ਧਰਮ ਯੁੱਧ ਮੋਰਚੇ ਦੇ ਵਿੱਚ ਜੋ ਸਿੱਖਾਂ ਦੇ ਉੱਪਰ ਤਸ਼ੱਦਦ ਹੋਇਆ ਹੈ ਉਹਦੇ ਸੰਬੰਧ ਵਿੱਚ ਜਿਹੜੇ ਰਾਗੀ ਢਾਡੀ ਸੁਚੱਜੇ ਢੰਗ ਨਾਲ ਆਪਣੀਆਂ ਕਵਿਤਾਵਾਂ ਪੇਸ਼ ਕਰਨਗੇ ਉਹਨਾਂ ਦਾ ਸਤਿਕਾਰ ਵੀ ਕੀਤਾ ਜਾਵੇਗਾ। ਮੈਂ ਆਪਣੇ ਵੱਲੋਂ ਸਮੇਂ ਨੂੰ ਮੁੱਖ ਰੱਖਦਾ ਹੋਇਆ ਵੱਧ ਕੋਈ ਮਿੰਟ ਲੱਗ ਗਿਆ ਹੋਵੇ ਤਾਂ ਸੈਕਟਰੀ ਸਾਹਿਬਾਨ ਸੇਵਾ ਬਖਸ਼ਣ। ਸੋ ਮੈਂ ਅੰਤ ਵਿੱਚ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਿੰਘਾਂ ਨੇ ਦਾੜੀਆਂ ਕਟਾਈਆਂ ਉਹ ਪਰਨ ਕਰਕੇ ਜਾਓ, ਅੱਜ ਤੋਂ ਦਾੜੀਆਂ ਨਹੀਂ ਕਟਾਵਾਂਗੇ। ਜਿਹੜੇ ਸ਼ਰਾਬ ਪੀਂਦੇ ਅੱਜ ਪਰਨ ਕਰਕੇ ਜਾਓ, ਮੁੜ ਕੇ ਸ਼ਰਾਬ ਨਹੀਂ ਪੀਵਾਂਗੇ। ਜਿਹੜਾ ਸਾਊਥ ਸਿੰਘ ਉੱਥੇ ਮੇਰੇ ਕੋਲ ਜਾ ਕੇ ਆਸਣ 'ਤੇ ਰੱਖ ਗਿਆ ਹੈ ਉਹਨਾਂ 'ਚ ਕੁਝ ਕਈ ਇੱਥੇ ਜੇ ਬੈਠੇ ਵੀ ਦਿਸਦੇ ਹੈ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਉਹ ਆਪਣੇ ਬਚਨ 'ਤੇ ਪੱਕਿਆਂ ਰਿਹੋ, ਅਤੇ ਜੇ ਦਾੜੀ ਭਾਰੀ ਲੱਗਦੀ ਹੈ ਤਾਂ ਸਥਾਨ 'ਤੇ ਬੈਠੇ ਹੈ। ਭਾਈ ਸਾਹਿਬ ਨੇ ਤਾਂ ਕਿਹਾ ਸੀ ਇੱਕ ਸਿਰ, ਮਹਾਂਪੁਰਖ ਸਤਿਖੰਡ ਵਾਸੀਆਂ ਦਾ ਨਿਸ਼ਚਾ ਸੀ ਕਿ ਜਿਹੜੀ 1 ਫੁੱਟ ਦੀ 1 ਸਿਰਾ ਲੱਗੀ ਹੈ, 1 ਸਿਰ ਦੇ ਥੱਲੇ 100-100 ਸ਼ਹੀਦ ਸਿੰਘ ਦਾ ਸਿਰ ਲੱਗਾ ਹੈ। ਇੰਨੀ ਕੁਰਬਾਨੀ ਇੱਥੇ ਪਵਿੱਤਰ ਸਥਾਨ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਹੋਈ ਹੈ, ਅਤੇ ਉਹ ਇੱਥੇ ਅਰਦਾਸ ਕਰੋ ਜਿਹਨਾਂ ਨੂੰ ਦਾੜੀਆਂ ਭਾਰੀਆਂ ਲੱਗਦੀਆਂ ਮਰਦ ਪੁਣਾ ਚੰਗਾ ਨਹੀਂ ਲੱਗਦਾ, ਕਿ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰ, ਭਾਵੇਂ ਤੁਸੀਂ ਮਰਦ ਪੁਣਾ ਸਾਨੂੰ ਦਿੱਤਾ ਪਰ ਇਹ ਸੱਪ ਸਾਂਭਿਆ ਨਹੀਂ ਜਾਂਦਾ, ਸਾਨੂੰ ਮਾਰ ਕੇ ਤ੍ਰੀਮਤਾ ਬਣਾ ਦੇ ਅਤੇ ਬੀਬੀਆਂ ਨੂੰ ਮਰਦ ਬਣਾ ਦੇ ਵਟਾਂਦਰੇ ਦੀ ਅਰਦਾਸ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ।